ਦੋਸਤੋ ਸਵਾਗਤ ਹੈ ਤੁਹਾਡਾ ਜਾਨ ਪੰਜਾਬੀ ਚੈਨਲ ਦੀ ਇਸ ਨਵੀਂ ਵੀਡੀਓ ਵਿੱਚ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਅਮਰੀਕਾ ਦੇ ਖਤਰਨਾਕ ਸੀਰੀਅਲ ਕਿਲਰ ਜ਼ੋਡੀਅਕ ਬਾਰੇ ਦੱਸਣ ਜਾ ਰਹੇ ਹਾਂ। ਜ਼ੋਡੀਅਕ ਕਿਲਰ 20ਵੀਂ ਸਦੀ ਦੇ ਸਭ ਤੋਂ ਖਤਰਨਾਕ ਕਿਲਰ ਵਿੱਚੋਂ ਇੱਕ ਸੀ। ਉਸਨੇ ਅਮਰੀਕਾ ਦੇ ਸਨ ਫਰਾਂਸਿਸਕੋ ਵਿੱਚ 1960-70 ਦੇ ਵਿਚਕਾਰ ਦਹਿਸ਼ਤ ਪਾ ਰੱਖੀ ਸੀ। ਉਹ ਕਤਲ ਕਰਨ ਤੋਂ ਬਾਅਦ ਪੁਲਿਸ ਅਤੇ ਅਖਬਾਰਾਂ ਨੂੰ ਲੈਟਰ ਭੇਜਦਾ ਤੇ ਬੜੇ ਫਖਰ ਦੇ ਨਾਲ ਆਪਣੇ ਕੀਤੇ ਕਤਲਾਂ ਨੂੰ ਕਬੂਲ ਕਰਦਾ ਤੇ ਉਹਨਾਂ ਨੂੰ ਸੁਲਝਾਉਣ ਲਈ ਪਹੇਲੀਆਂ ਵੀ ਭੇਜਦਾ। 20 ਦਸੰਬਰ 1968 ਨੂੰ ਇੱਕ ਨੌਜਵਾਨ ਕਪਲ ਆਪਣੀ ਕਾਰ ਤੇ ਡੇਟਿੰਗ ਤੇ ਨਿਕਲਿਆ। ਉਹ ਹਰਮਨ ਲੇਕ ਤੇ ਜਾਣ ਲਈ ਨਿਕਲੇ ਸਨ। 16 ਸਾਲਾ ਲੜਕੀ ਬੈਟੀ ਲੂ ਜੈਨਸਨ ਅਤੇ 17 ਸਾਲ ਦਾ ਲੜਕਾ ਡੇਵਿਡ ਫਰਾਟੇ ਇਸ ਗੱਲ ਤੋਂ ਅਣਜਾਣ ਸਨ ਕਿ ਇੱਕ ਅਜਨਬੀ ਇਹਨਾਂ ਦਾ ਪਿੱਛਾ ਕਰ ਰਿਹਾ ਹੈ। ਇਹ ਕਪਲ ਲੇਕ ਹਰਮਨ ਤੇ ਰੁਕੇ ਹੀ ਸੀ ਕਿ ਉਸ ਗੱਡੀ ਵਿੱਚੋਂ ਇੱਕ ਸ਼ਖਸ ਨੇ ਇਹਨਾਂ ਕੋਲ ਆ ਕੇ ਕਪਲ ਨੂੰ ਗੱਡੀ ਵਿੱਚੋਂ ਉਤਰਨ ਲਈ ਕਿਹਾ। ਜਦੋਂ ਉਹਨਾਂ ਨੇ ਉਤਰਨ ਤੋਂ ਮਨਾ ਕੀਤਾ ਤਾਂ ਉਸ ਸ਼ਖਸ ਨੇ ਇਹਨਾਂ ਨੂੰ ਡਰਾਉਣ ਲਈ ਗੱਡੀ ਦੇ ਟਾਇਰ ਤੇ ਗੋਲੀ ਚਲਾ ਦਿੱਤੀ। ਡਰ ਕੇ ਡੇਵਿਡ ਅਤੇ ਬੇਟੀ ਗੱਡੀ ਵਿੱਚੋਂ ਬਾਹਰ ਆ ਗਏ, ਜਿਸ ਤੇ ਉਹ ਸ਼ਖਸ ਨੇ ਉਹਨਾਂ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ। ਡੇਵਿਡ ਨੂੰ ਸਿਰ ਤੇ ਅਤੇ ਬੇਟੀ ਨੂੰ 5 ਗੋਲੀਆਂ ਉਸ ਦੀ ਪਿੱਠ ਤੇ ਮਾਰੀਆਂ। ਇਸ ਘਟਨਾ ਤੋਂ ਬਾਅਦ ਸ਼ੁਰੂ ਹੋਇਆ ਜ਼ੋਡੀਅਕ ਸੀਰੀਅਲ ਕਿਲਰ ਦੀਆਂ ਖਤਰਨਾਕ ਵਾਰਦਾਤਾਂ ਅਤੇ ਉਸ ਦੀ ਤਲਾਸ਼ ਦੀ ਸ਼ੁਰੂਆਤ। ਇਸ ਵਾਰਦਾਤ ਤੋਂ ਬਾਅਦ ਕਾਤਲ 6 ਮਹੀਨੇ ਤੱਕ ਚੁੱਪ ਬੈਠਾ ਰਿਹਾ। 4 ਜੁਲਾਈ 1969 ਨੂੰ ਅਮਰੀਕਾ ਦੇ ਇੰਡੀਪੈਂਡੈਂਸ ਡੇ ਵਾਲੇ ਦਿਨ ਉਸ ਨੇ ਦੂਜੀ ਵਾਰਦਾਤ ਨੂੰ ਅੰਜਾਮ ਦਿੱਤਾ। 18 ਸਾਲਾ ਡਾਰਲਿਨ ਤੇ 16 ਸਾਲਾ ਮਾਈਕਲ ਫਾਇਰ ਵਰਕ ਦਾ ਸਮਾਨ ਲੈਣ ਲਈ ਗੱਡੀ ਤੇ ਨਿਕਲੇ। ਉਹਨਾਂ ਨੇ ਨੋਟਿਸ ਕੀਤਾ ਕਿ ਕੋਈ ਅਜਨਬੀ ਗੱਡੀ ਉਹਨਾਂ ਦਾ ਪਿੱਛਾ ਕਰ ਰਹੀ ਹੈ। ਗੱਡੀ ਨੂੰ ਚਕਮਾ ਦੇਣ ਲਈ ਉਹ ਇੱਕ ਜਗ੍ਹਾ ਰੁਕ ਗਏ, ਪਰ ਪਿੱਛਾ ਕਰਦਿਆਂ ਹੋਇਆ ਉਹ ਗੱਡੀ ਦੇ ਉੱਤੇ ਪਹੁੰਚ ਗਈ ਤੇ ਉਹਨਾਂ ਕੋਲ ਕੁਝ ਟਾਈਮ ਰੁਕ ਕੇ ਚਲੀ ਗਈ। ਪਰ ਕੁਝ ਸੈਕਿੰਡ ਬਾਅਦ ਗੱਡੀ ਦੁਬਾਰਾ ਆਈ, ਪਰ ਇਸ ਵਾਰ ਉਹ ਗੱਡੀ ਉਹਨਾਂ ਦੀ ਗੱਡੀ ਦੇ ਪਿੱਛੇ ਉਹਨਾਂ ਦਾ ਰਸਤਾ ਰੋਕ ਕੇ ਖੜੀ ਹੋ ਗਈ। ਉਸ ਵਿੱਚੋਂ ਇੱਕ ਸ਼ਖਸ ਨਿਕਲਿਆ ਜਿਸ ਦੇ ਹੱਥ ਵਿੱਚ ਪਾਵਰਫੁਲ ਫਲੈਸ਼ ਲਾਈਟ ਸੀ, ਜੋ ਉਸਨੇ ਉਹਨਾਂ ਦੇ ਉੱਪਰ ਮਾਰੀ। ਪਹਿਲਾਂ ਉਹਨਾਂ ਦੋਵਾਂ ਨੂੰ ਲੱਗਾ ਕਿ ਸ਼ਾਇਦ ਕੋਈ ਪੁਲਿਸ ਆਫੀਸਰ ਹੈ, ਪਰ ਜਲਦ ਹੀ ਉਸ ਸ਼ਖਸ ਨੇ ਉਹਨਾਂ ਦੋਵਾਂ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫੌਰਨ ਆਪਣੀ ਕਾਰ ਲੈ ਕੇ ਫਰਾਰ ਹੋ ਗਿਆ। ਡਾਰਲਿਨ ਤਾਂ ਮੌਕੇ ਤੇ ਮਰ ਗਈ, ਪਰ ਮਾਈਕਲ ਜਿੰਦਾ ਬਚ ਗਿਆ। ਕੁਝ ਦੇਰ ਬਾਅਦ ਲਾਗੇ ਮੌਜੂਦ ਬੱਚਿਆਂ ਨੇ ਪੁਲਿਸ ਨੂੰ ਬੁਲਾ ਲਿਆ। ਕਾਤਿਲ ਦਾ ਚਿਹਰਾ ਮਾਈਕਲ ਨੇ ਦੇਖ ਲਿਆ ਸੀ, ਜਿਸ ਦੀ ਮਦਦ ਨਾਲ ਪੁਲਿਸ ਨੇ ਕਾਤਿਲ ਦਾ ਸਕੈਚ ਬਣਾਇਆ। ਇਸ ਵਾਰਦਾਤ ਤੋਂ 1 ਮਹੀਨੇ ਬਾਅਦ ਜ਼ੋਡੀਅਕ ਕਿਲਰ ਨੇ 3 ਅਲੱਗ-ਅਲੱਗ ਨਿਊਜ਼ਪੇਪਰ ਨੂੰ ਲੈਟਰ ਲਿਖੇ। ਉਸਨੇ ਲੈਟਰ ਵਿੱਚ ਲੇਕ ਹਰਮਨ ਤੇ ਹੋਏ 2 ਕਤਲ ਅਤੇ ਆਜ਼ਾਦੀ ਦਿਵਸ ਤੇ 4 ਜੁਲਾਈ ਨੂੰ ਮਾਰੀ ਜਾਣ ਵਾਲੀ ਲੜਕੀ ਦੇ ਕਤਲ ਦੀ ਜ਼ਿੰਮੇਵਾਰੀ ਲਈ। ਆਪਣੀ ਗੱਲ ਨੂੰ ਸਾਬਿਤ ਕਰਨ ਲਈ ਉਸਨੇ ਕੁਝ ਏਦਾਂ ਦੀਆਂ ਗੱਲਾਂ ਦੱਸੀਆਂ ਜੋ ਸਿਰਫ ਪੁਲਿਸ ਨੂੰ ਪਤਾ ਸੀ, ਜਿਵੇਂ ਕਿ ਚੱਲਣ ਵਾਲੀਆਂ ਗੋਲੀਆਂ ਕਿਸ ਗਨ ਦੀਆਂ ਸਨ ਤੇ ਮਰਨ ਵਾਲਿਆਂ ਨੇ ਕਿਹੜੇ ਕੱਪੜੇ ਪਹਿਨੇ ਹੋਏ ਸਨ। ਇਹਨਾਂ ਲੈਟਰਾਂ ਵਿੱਚ ਕਿਲਰ ਨੇ ਇੱਕ ਇਨਕੋਡ ਮੈਸੇਜ ਵੀ ਭੇਜਿਆ। ਉਸ ਨੇ ਡਿਮਾਂਡ ਕੀਤੀ ਕਿ ਇਹ ਲੈਟਰ ਨਿਊਜ਼ਪੇਪਰ ਵਿੱਚ ਛਪ ਜਾਣਾ ਚਾਹੀਦਾ ਹੈ, ਨਹੀਂ ਤਾਂ ਉਹ ਬਹੁਤ ਜ਼ਿਆਦਾ ਕਤਲ ਕਰੇਗਾ। ਇਹ ਇਨਕੋਡ ਮੈਸੇਜ ਇੰਟੈਲੀਜੈਂਸ ਏਜੰਸੀਆਂ ਕੋਲ ਡੀਕੋਡ ਲਈ ਭੇਜ ਦਿੱਤਾ ਗਿਆ, ਪਰ ਅਗਲੇ ਦਿਨ ਅਖਬਾਰ ਵਿੱਚ ਛਪਣ ਤੋਂ ਬਾਅਦ ਇੱਕ ਕਪਲ ਨੇ ਇਸ ਲੈਟਰ ਨੂੰ ਡੀਕੋਡ ਕਰ ਲਿਆ। ਉਸ ਨੇ ਲਿਖਿਆ ਸੀ ਕਿ ਉਹ ਲਾਈਫ ਆਫਟਰ ਡੈਥ ਵਿੱਚ ਵਿਸ਼ਵਾਸ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਉਹ ਮਾਰ ਰਿਹਾ ਹੈ, ਉਹ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਵਿੱਚ ਉਸ ਦੇ ਗੁਲਾਮ ਹੋਣਗੇ। ਇਸ ਤੋਂ ਬਾਅਦ 2 ਮਹੀਨੇ ਤੱਕ ਫਿਰ ਕੋਈ ਵਾਰਦਾਤ ਨਾ ਹੋਈ। ਫਿਰ ਜ਼ੋਡੀਅਕ ਕਿਲਰ ਇੱਕ ਵਾਰ ਫਿਰ ਹਰਕਤ ਵਿੱਚ ਆਇਆ। 27 ਸਤੰਬਰ 1969 ਨੂੰ ਕਾਲਜ ਵਿੱਚ ਪੜ੍ਹਨ ਵਾਲਾ ਇੱਕ ਕਪਲ ਬੈਰੀਏਸਾ ਲੇਕ ਤੇ ਪਿਕਨਿਕ ਮਨਾਉਣ ਗਏ। ਉਹਨਾਂ ਦੇਖਿਆ ਕਿ ਇੱਕ ਆਦਮੀ ਕਾਲਾ ਹੁੱਡ ਪਾ ਕੇ ਉਹਨਾਂ ਦੇ ਕੋਲ ਆ ਰਿਹਾ ਹੈ, ਜਿਸ ਦੇ ਜ਼ੋਡੀਅਕ ਦਾ ਸਿੰਬਲ ਬਣਿਆ ਹੋਇਆ ਸੀ। ਕੋਲ ਆ ਕੇ ਜ਼ੋਡੀਅਕ ਨੇ ਗਨ ਦੇ ਨਿਸ਼ਾਨ ਤੇ ਗੱਡੀ ਦੀ ਚਾਬੀ ਮੰਗੀ। ਫਿਰ ਉਸਨੇ ਗਨ ਦੇ ਜ਼ੋਰ ਤੇ ਉਹਨਾਂ ਦੋਵਾਂ ਦੇ ਹੱਥ ਪਿੱਛੇ ਬੰਨ੍ਹ ਦਿੱਤੇ। ਫਿਰ ਉਹਨਾਂ ਨੂੰ ਚਾਕੂ ਦੇ ਨਾਲ ਕਈ ਵਾਰ ਕੀਤੇ। ਉਹਨਾਂ ਨੂੰ ਮਰਿਆ ਸਮਝ ਕੇ ਕਾਤਿਲ ਨੇ ਕਪਲ ਦੀ ਕਾਰ ਤੇ ਮੈਸੇਜ ਲਿਖਿਆ ਤੇ ਫਰਾਰ ਹੋ ਗਿਆ। ਮੈਸੇਜ ਵਿੱਚ ਜਗ੍ਹਾ ਦਾ ਨਾਮ, ਡੇਟ ਅਤੇ ਟਾਈਮ ਤੇ ਹਥਿਆਰ ਦਾ ਨਾਮ ਲਿਖਿਆ ਸੀ। ਲਾਗੇ ਮੌਜੂਦ ਇੱਕ ਮਸ਼ੀਰੇ ਨੇ ਉਸ ਕਪਲ ਨੂੰ ਦੇਖਿਆ, ਜਿਨ੍ਹਾਂ ਦੇ ਅਜੇ ਸਾਹ ਚੱਲ ਰਹੇ ਸਨ। ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਲੜਕੀ ਜ਼ਿਆਦਾ ਜ਼ਖਮਾਂ ਕਾਰਨ ਮਰ ਗਈ ਤੇ ਲੜਕਾ ਬਚ ਗਿਆ, ਜਿਸ ਨੇ ਪੁਲਿਸ ਨੂੰ ਘਟਨਾ ਬਾਰੇ ਦੱਸਿਆ। ਜ਼ੋਡੀਅਕ ਨੇ ਉਸੇ ਰਾਤ ਪੁਲਿਸ ਨੂੰ ਕਾਲ ਕਰਕੇ ਆਪਣੇ ਵੱਲੋਂ ਕੀਤੇ ਗਏ ਕਤਲ ਦੀ ਜ਼ਿੰਮੇਵਾਰੀ ਲਈ। ਪੁਲਿਸ ਨੇ ਜ਼ੋਡੀਅਕ ਦੇ ਕਤਲ ਕਰਨ ਦਾ ਖਾਸ ਪੈਟਰਨ ਲੱਭਿਆ। ਪਹਿਲਾ ਕਿ ਉਹ ਸਿਰਫ ਜਵਾਨ ਲੋਕਾਂ ਨੂੰ ਹੀ ਕਤਲ ਕਰਦਾ ਸੀ। ਦੂਸਰਾ, ਉਹ ਹਮਲੇ ਵੀਕਐਂਡ ਤੇ ਜਾਂ ਫਿਰ ਛੁੱਟੀਆਂ ਵਿੱਚ ਕਰਦਾ ਸੀ। ਤੀਸਰਾ, ਉਹ ਜਾਂ ਤਾਂ ਰਾਤ ਨੂੰ ਜਾਂ ਸ਼ਾਮ ਨੂੰ ਹਮਲਾ ਕਰਦਾ ਸੀ। ਚੌਥਾ, ਉਹ ਜੋ ਵੀ ਕਤਲ ਕਰਦਾ ਉਸ ਦੀ ਜ਼ਿੰਮੇਵਾਰੀ ਲੈਂਦਾ। ਇਸ ਕਤਲ ਤੋਂ 2 ਹਫ਼ਤੇ ਬਾਅਦ
ਜੋਡੀਕ ਨੇ ਇੱਕ ਪੌਲ ਸਟੀਵ ਨਾਮ ਦੇ ਕੈਬ ਡਰਾਈਵਰ ਨੂੰ ਰਾਤ ਦੇ 9:30 ਵਜੇ ਗੋਲੀ ਮਾਰ ਦਿੱਤੀ। ਗੋਲੀ ਮਾਰ ਕੇ ਜੋਡੀਕ ਡਰਾਈਵਰ ਦੀ ਸ਼ਰਟ ਦਾ ਇੱਕ ਪੀਸ ਕੱਟ ਕੇ ਨਾਲ ਲੈ ਗਿਆ। ਇਸ ਘਟਨਾ ਦੇ ਦੌਰਾਨ ਨੇੜੇ ਦੀ ਇੱਕ ਬਿਲਡਿੰਗ ਦੇ ਦੂਸਰੇ ਫਲੋਰ ਤੇ ਦੋ ਬੱਚਿਆਂ ਨੇ ਸਭ ਕੁਝ ਦੇਖ ਲਿਆ। ਉਹਨਾਂ ਨੇ ਉਸੇ ਟਾਈਮ ਪੁਲਿਸ ਨੂੰ ਫੋਨ ਕਰ ਦਿੱਤਾ, ਪਰ ਬੱਚਿਆਂ ਕੋਲੋਂ ਗਲਤੀ ਇਹ ਹੋਈ ਕਿ ਉਹਨਾਂ ਨੇ ਕਾਤਲ ਦਾ ਰੰਗ ਬਲੈਕ ਦੱਸ ਦਿੱਤਾ। ਉਸੇ ਟਾਈਮ ਘਟਨਾ ਵਾਲੀ ਜਗ੍ਹਾ ਤੇ ਆ ਰਹੀ ਇੱਕ ਪੁਲਿਸ ਕਾਰ ਨੂੰ ਰਸਤੇ ਵਿੱਚ ਕਾਤਲ ਜੋਡੀਕ ਮਿਲ ਗਿਆ, ਪਰ ਪੁਲਿਸ ਇੱਕ ਕਾਲੇ ਰੰਗ ਦੇ ਕਾਤਲ ਦੀ ਤਲਾਸ਼ ਵਿੱਚ ਸੀ। ਇਸ ਕਾਰਨ ਪੁਲਿਸ ਦਾ ਜੋਡੀਕ ਤੇ ਸ਼ੱਕ ਨਾ ਹੋਇਆ ਕਿਉਂਕਿ ਉਹ ਬਲੈਕ ਨਹੀਂ ਸੀ। ਪੁਲਿਸ ਨੇ ਉਸ ਨੂੰ ਰੋਕਿਆ ਤੇ ਪੁੱਛਿਆ ਕਿ ਉਸਨੇ ਇਸ ਏਰੀਆ ਵਿੱਚ ਕੁਝ ਅਜੀਬ ਦੇਖਿਆ ਹੈ, ਜਿਸ ਤੇ ਜੋਡੀਕ ਨੇ ਕਿਹਾ ਅਗਲੀ ਗਲੀ ਵਿੱਚ ਇੱਕ ਵਿਅਕਤੀ ਹੱਥ ਵਿੱਚ ਗਨ ਲੈ ਕੇ ਦੌੜਦਾ ਜਾ ਰਿਹਾ ਹੈ। ਪੁਲਿਸ ਜਲਦਬਾਜ਼ੀ ਵਿੱਚ ਉੱਥੋਂ ਚਲੀ ਗਈ। ਜੋਡੀਕ ਇਸ ਵਾਰ ਬਚ ਗਿਆ, ਪਰ ਉਸ ਨੂੰ ਉਸ ਕਾਰ ਵਿੱਚੋਂ ਜੋਡੀਕ ਦੇ ਉਂਗਲਾਂ ਦੇ ਨਿਸ਼ਾਨ ਮਿਲ ਗਏ। ਕੁਝ ਦਿਨ ਬਾਅਦ ਜੋਡੀਕ ਨੇ ਦੁਬਾਰਾ ਨਿਊਜ਼ਪੇਪਰ ਨੂੰ ਲੈਟਰਸ ਲਿਖੇ ਤੇ ਟੈਕਸੀ ਡਰਾਈਵਰ ਦੇ ਕਤਲ ਦੀ ਜ਼ਿੰਮੇਵਾਰੀ ਲਈ ਤੇ ਕਤਲ ਦਾ ਸਾਰਾ ਕਿੱਸਾ ਹੂਬਹੂ ਲਿਖ ਕੇ ਭੇਜਿਆ ਤੇ ਨਾਲ ਸਬੂਤ ਲਈ ਡਰਾਈਵਰ ਦੀ ਸ਼ਰਟ ਦਾ ਪੀਸ ਵੀ ਭੇਜਿਆ। ਇਸ ਵਾਰ ਉਸ ਨੇ ਸਕੂਲ ਬੱਸ ਤੇ ਹਮਲਾ ਕਰਨ ਦੀ ਧਮਕੀ ਦਿੱਤੀ। ਇਸ ਧਮਕੀ ਨਾਲ ਪੂਰੇ ਏਰੀਆ ਵਿੱਚ ਖੌਫ ਫੈਲ ਗਿਆ। ਪੁਲਿਸ ਨੇ ਕਈ ਹਫ਼ਤਿਆਂ ਤੱਕ ਸਕੂਲ ਬੱਸਾਂ ਦਾ ਪਿੱਛਾ ਕੀਤਾ, ਪਰ ਸਕੂਲ ਬੱਸ ਤੇ ਕਦੀ ਵੀ ਕੋਈ ਹਮਲਾ ਨਾ ਹੋਇਆ। ਟੈਕਸੀ ਡਰਾਈਵਰ ਨੂੰ ਮਾਰਨ ਤੋਂ 10 ਦਿਨ ਬਾਅਦ ਜੋਡੀਕ ਨੇ ਪੁਲਿਸ ਨੂੰ ਫੋਨ ਕਰਕੇ ਕਿਹਾ ਕਿ ਉਹ ਮੈਲਵਿਨ ਬੈਲੀ, ਜੋ ਕਿ ਉਸ ਸਮੇਂ ਮਸ਼ਹੂਰ ਵਕੀਲ ਸੀ, ਨਾਲ ਚੈਨਲ 7 ਤੇ ਗੱਲ ਕਰਨਾ ਚਾਹੁੰਦਾ ਹੈ। ਪੁਲਿਸ ਨੇ ਉਸੇ ਟਾਈਮ ਇਸ ਸਭ ਦਾ ਪ੍ਰਬੰਧ ਕੀਤਾ। ਕਈ ਵਾਰ ਕਾਲ ਕਰਕੇ ਕੱਟਣ ਤੋਂ ਬਾਅਦ ਜੋਡੀਕ ਨੇ ਆਪਣਾ ਨਾਮ ਸੈਮ ਦੱਸਿਆ। ਪੂਰੇ ਸ਼ੋਅ ਦੇ ਦੌਰਾਨ ਉਸ ਨੇ 35 ਵਾਰ ਕਾਲ ਕੀਤੀ, ਪਰ ਬਾਅਦ ਵਿੱਚ ਪਤਾ ਲੱਗਾ ਕਿ ਇਹ ਕਾਲ ਇੱਕ ਮੈਂਟਲ ਹਸਪੀਟਲ ਵਿੱਚੋਂ ਆ ਰਹੀ ਹੈ, ਜੋ ਕਿ ਕਿਸੇ ਪਾਗਲ ਵੱਲੋਂ ਕੀਤੀ ਜਾ ਰਹੀ ਹੈ। ਟੀਵੀ ਸ਼ੋਅ ਤੋਂ 2 ਹਫ਼ਤੇ ਬਾਅਦ ਜੋਡੀਕ ਵੱਲੋਂ ਨਿਊਜ਼ਪੇਪਰ ਨੂੰ 2 ਲੈਟਰ ਭੇਜੇ ਗਏ। ਇਹਨਾਂ ਲੈਟਰਾਂ ਵਿੱਚ ਫਿਰ ਇਨਕੋਡ ਮੈਸੇਜ ਸੀ। ਪਹਿਲਾ ਸਾਈਬਰ ਇਨਕੋਡ ਮੈਸੇਜ 2 ਦਿਨ ਵਿੱਚ ਡੀਕੋਡ ਹੋ ਗਿਆ ਸੀ, ਪਰ ਇਸ ਵਾਰ ਵਾਲਾ ਸਾਈਫਰ ਨੂੰ ਹੱਲ ਕਰਨ ਲਈ 50 ਸਾਲ ਲੱਗੇ, ਜੋ ਕਿ 5 ਦਸੰਬਰ 2020 ਵਿੱਚ 3 ਕੋਡ ਬ੍ਰੇਕਰਾਂ ਨੇ ਕੰਪਿਊਟਰ ਦੀ ਮਦਦ ਨਾਲ ਇਸ ਇਨਕੋਡ ਮੈਸੇਜ ਨੂੰ ਡੀਕੋਡ ਕੀਤਾ। ਇਸ ਵਿੱਚ ਸਾਈਫਰ ਵਿੱਚ ਕਾਤਲ ਨੇ ਆਪਣੇ ਬਾਰੇ ਕੁਝ ਨਹੀਂ ਦੱਸਿਆ। ਉਸ ਨੇ ਇਹ ਦੱਸਿਆ ਕਿ ਟੀਵੀ ਸ਼ੋਅ ਵਿੱਚ ਕਾਲ ਕਰਨ ਵਾਲਾ ਉਹ ਨਹੀਂ ਸੀ। ਸਾਈਫਰ ਦੇ ਨਾਲ ਜੋ ਲੈਟਰ ਸੀ, ਉਸ ਵਿੱਚ ਕਾਤਲ ਨੇ ਪੁਲਿਸ ਨੂੰ ਧਮਕੀ ਦਿੱਤੀ ਕਿ ਉਸ ਨੇ ਇੱਕ ਬੰਬ ਬਣਾ ਲਿਆ ਹੈ ਜੋ ਉਸਨੇ ਬੇਸਮੈਂਟ ਵਿੱਚ ਰੱਖਿਆ ਹੈ। ਕਈ ਪੇਜਾਂ ਦੀ ਲਿਖੀ ਇਸ ਲੈਟਰ ਵਿੱਚ ਸਿਰਫ ਇਹ ਗੱਲ ਹੀ ਕੰਮ ਦੀ ਸੀ ਕਿ ਜੋਡੀਕ ਇੱਕ ਬੇਸਮੈਂਟ ਵਾਲੇ ਘਰ ਵਿੱਚ ਰਹਿੰਦਾ ਹੈ। ਇਸ ਤੋਂ ਬਾਅਦ ਪੁਲਿਸ ਨੇ ਕਈ ਬੇਸਮੈਂਟ ਵਾਲੇ ਘਰਾਂ ਦੀ ਤਲਾਸ਼ੀ ਲਈ, ਪਰ ਜੋਡੀਕ ਕਾਬੂ ਨਾ ਆਇਆ। ਇਹਨਾਂ ਲੈਟਰਾਂ ਦੇ 5 ਮਹੀਨੇ ਬਾਅਦ ਕਾਤਲ ਨੇ ਇੱਕ ਔਰਤ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਪਰ ਖੁਸ਼ਕਿਸਮਤੀ ਨਾਲ ਉਹ ਜਾਨ ਬਚਾ ਕੇ ਭੱਜ ਗਈ। ਜਦੋਂ ਪੁਲਿਸ ਨੇ ਉਸ ਔਰਤ ਨੂੰ ਜੋਡੀਕ ਦਾ ਸਕੈਚ ਦਿਖਾਇਆ ਤਾਂ ਫੌਰਨ ਉਸਨੇ ਜੋਡੀਕ ਨੂੰ ਪਛਾਣ ਲਿਆ। ਅਗਲੇ 4 ਸਾਲਾਂ ਤੱਕ ਜੋਡੀਕ ਕਈ ਲੈਟਰ ਤੇ ਸਾਈਫਰ ਭੇਜਦਾ ਰਿਹਾ। ਇੱਕ ਲੈਟਰ ਵਿੱਚ ਉਸਨੇ ਬੰਬ ਦੀ ਲੋਕੇਸ਼ਨ ਦੱਸੀ, ਪਰ ਉਸ ਲੋਕੇਸ਼ਨ ਤੇ ਪੁਲਿਸ ਨੂੰ ਨਾ ਤਾਂ ਬੰਬ ਮਿਲਿਆ ਅਤੇ ਨਾ ਹੀ ਕਦੀ ਕੋਈ ਬੰਬ ਧਮਾਕਾ ਹੋਇਆ। ਉਸ ਦਾ ਲਾਸਟ ਲੈਟਰ 30 ਜਨਵਰੀ 1947 ਵਿੱਚ ਮਿਲਿਆ, ਜਿਸ ਵਿੱਚ ਜੋਡੀਕ ਨੇ ਆਪਣੇ ਕੀਤੇ ਕਤਲਾਂ ਦਾ ਸਕੋਰ ਕੁਝ ਇਸ ਤਰ੍ਹਾਂ ਦੱਸਿਆ। ਉਸ ਨੇ ਲਿਖਿਆ, ਮੈਂ 37 ਤੇ ਪੁਲਿਸ 0, ਯਾਨੀ ਕਿ ਮੈਂ 37 ਕਤਲ ਕੀਤੇ ਹਨ, ਜਦੋਂ ਕਿ ਸਨ ਫਰਾਂਸਿਸਕੋ ਪੁਲਿਸ ਦਾ ਸਕੋਰ 0 ਹੈ। ਪਰ ਪੁਲਿਸ ਦਾ ਕਹਿਣਾ ਸੀ ਕਿ ਕਾਤਲ ਝੂਠ ਬੋਲ ਰਿਹਾ ਹੈ, ਜਦੋਂ ਕਿ ਉਸ ਵੱਲੋਂ ਕੀਤੇ ਗਏ ਕਤਲਾਂ ਦੀ ਗਿਣਤੀ 5 ਹੈ। ਪੁਲਿਸ ਤੇ CIA ਨੇ ਜੋਡੀਕ ਦੇ ਕੀਤੇ ਗਏ ਕਤਲਾਂ ਤੇ ਰਿਸਰਚ ਕਰਨ ਤੋਂ ਬਾਅਦ ਇਹ ਨਤੀਜਾ ਕੱਢਿਆ ਕਿ ਜੋਡੀਕ ਕੋਈ ਮਾਮੂਲੀ ਇਨਸਾਨ ਨਹੀਂ, ਉਹ ਮਿਲਟਰੀ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਵਾਰਦਾਤ ਵਾਲੀ ਜਗ੍ਹਾ ਤੋਂ ਮਿਲਣ ਵਾਲੇ ਜੁੱਤੇ ਦੇ ਜੋ ਨਿਸ਼ਾਨ ਮਿਲਦੇ ਸਨ ਉਹ ਰਿੰਗ ਵਾਕਰ ਦੇ ਸਨ, ਜੋ ਮਿਲਟਰੀ ਸਟੋਰ ਤੋਂ ਮਿਲਦੇ ਹਨ। ਇਸ ਤੋਂ ਇਲਾਵਾ ਉਸ ਦੇ ਸਾਈਫਰ ਦੇ ਐਕਸਪੀਰੀਅੰਸ ਕਾਰਨ ਵੀ ਹੋ ਸਕਦਾ ਹੈ ਉਹ ਮਿਲਟਰੀ ਵਿੱਚ ਰਿਹਾ ਹੋਵੇ। ਪੂਰੇ ਅਮਰੀਕਾ ਵਿੱਚ ਜੋਡੀਕ ਦਾ ਖੌਫ ਫੈਲ ਚੁੱਕਾ ਸੀ। ਉਸ ਨੂੰ ਕਾਫੀ ਅਟੈਂਸ਼ਨ ਵੀ ਮਿਲ ਰਹੀ ਸੀ। ਇਸ ਦੌਰਾਨ ਕਈ ਲੋਕਾਂ ਨੇ ਅਟੈਂਸ਼ਨ ਪਾਉਣ ਲਈ ਜੋਡੀਕ ਹੋਣ ਦਾ ਝੂਠਾ ਦਾਅਵਾ ਵੀ ਕੀਤਾ, ਜਿਸ ਨਾਲ ਅਸਲ ਜੋਡੀਕ ਦੀ ਤਲਾਸ਼ ਪੁਲਿਸ ਲਈ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਗਈ। ਸਭ ਤੋਂ ਪਹਿਲਾਂ ਪੁਲਿਸ ਦਾ ਸ਼ੱਕ ਆਰਥਰ ਲੀ ਐਲਨ ਨਾਮ ਦੇ ਵਿਅਕਤੀ ਤੇ ਗਿਆ। ਕਾਫੀ ਸਬੂਤ ਆਰਥਰ ਦੇ ਖਿਲਾਫ ਸਨ। ਇੱਕ ਇਹ ਕਿ ਉਹ ਮਿਲਟਰੀ ਬੈਕਗ੍ਰਾਉਂਡ ਨਾਲ ਸੰਬੰਧ ਰੱਖਦਾ ਸੀ। ਦੂਸਰਾ, ਉਸ ਦੇ ਕੋਲ ਇੱਕ ਘੜੀ ਮਿਲੀ ਜਿਸ ਤੇ ਜੋਡੀਕ ਲਿਖਿਆ ਸੀ ਤੇ ਜੋਡੀਕ ਦਾ ਨਿਸ਼ਾਨ ਵੀ ਬਣਿਆ ਸੀ, ਪਰ ਆਰਥਰ ਦੀ ਹੈਂਡਰਾਈਟਿੰਗ ਕਾਤਲ ਨਾਲ ਨਹੀਂ ਮਿਲਦੀ ਸੀ ਅਤੇ ਨਾ ਹੀ ਫਿੰਗਰਪ੍ਰਿੰਟ ਜੋਡੀਕ ਨਾਲ ਮੈਚ ਹੋਏ ਸਨ।
ਜੇਲ੍ਹ ਵਿੱਚ ਰਹਿਣ ਤੋਂ ਬਾਅਦ ਕਈ ਸਾਲਾਂ ਬਾਅਦ 1992 ਵਿੱਚ ਉਹ ਮਰ ਗਿਆ। ਦੂਸਰਾ ਸ਼ੱਕੀ ਰਿਚਰਡ ਸੀ, ਕਿਉਂਕਿ ਉਸ ਦੀ ਸ਼ਕਲ ਜ਼ੋਡੀਅਕ ਨਾਲ ਮਿਲਦੀ ਸੀ, ਪਰ ਹੈਂਡਰਾਈਟਿੰਗ ਅਤੇ ਫਿੰਗਰਪ੍ਰਿੰਟ ਨਹੀਂ ਮੇਲ ਖਾਂਦੇ ਸਨ। ਪੁਲਿਸ ਨੇ 50 ਲੋਕਾਂ ਨੂੰ ਸ਼ੱਕ ਦੇ ਆਧਾਰ ਤੇ ਫੜਿਆ, ਪਰ ਉਹਨਾਂ ਵਿੱਚੋਂ ਕੋਈ ਵੀ ਇਦਾਂ ਦਾ ਮੁਜਰਮ ਨਹੀਂ ਸੀ ਜਿਸ ਦੀਆਂ ਸਾਰੀਆਂ ਪ੍ਰੋਫਾਈਲ ਜ਼ੋਡੀਅਕ ਨਾਲ ਮੈਚ ਕਰਦੀਆਂ ਹੋਣ। ਬੇਸ਼ੱਕ ਇਸ ਕੇਸ ਨੂੰ ਹੱਦ ਤੋਂ ਜ਼ਿਆਦਾ ਸ਼ੋਹਰਤ ਮਿਲੀ, ਪਰ ਜ਼ੋਡੀਅਕ ਕਿਲਰ ਦੀ ਅਸਲੀ ਪਹਿਚਾਣ ਜੁਰਮ ਦੀ ਦੁਨੀਆ ਵਿੱਚ ਅੱਜ ਵੀ ਮਿਸਟਰੀ ਬਣ ਕੇ ਰਹਿ ਗਈ ਕਿ ਜ਼ੋਡੀਅਕ ਕੌਣ ਸੀ, ਉਸਨੇ ਕਿਉਂ ਇੰਨੇ ਲੋਕਾਂ ਦਾ ਮਰਡਰ ਕੀਤਾ ਤੇ ਲਾਈਫ ਆਫਟਰ ਡੈਥ ਵਾਲੀ ਕਹਾਣੀ ਤੋਂ ਇਲਾਵਾ ਉਸਦਾ ਕੀ ਮਕਸਦ ਸੀ। ਵੀਡੀਓ ਦੇਖਣ ਲਈ ਬਹੁਤ-ਬਹੁਤ ਥੈਂਕ ਯੂ ਦੋਸਤੋ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵੀ ਜ਼ਰੂਰ ਕਲਿੱਕ ਕਰਨਾ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ। ਥੈਂਕ ਯੂ।